ਪੰਜਾਬੀ 뮤직 ਇੰਡਸਟਰੀ ਦੇ ਵਿੱਚ ਅੱਜ ਕੱਲ ਕਿਸੇ ਵੀ ਗਾਇਕ ਦਾ ਬਿਨਾ ਕੰਟਰੋਵਰਸੀ ਤੋਂ ਚੱਲਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਗਿਆ ਹੈ ਕਿਉਂਕਿ ਕਈ ਵਾਰ ਤਾਂ ਸੋਸ਼ਲ ਮੀਡੀਆ ਉੱਤੇ ਬਿਨਾ ਗੱਲੋਂ ਹੀ ਕੋਈ ਨਾ ਕੋਈ ਵਿਵਾਦ ਦੇਖਣ ਨੂੰ ਮਿਲ ਜਾਂਦਾ ਹੈ ਅਤੇ ਫਿਰ ਉਸ ਵਿਵਾਦ ਦੇ ਬਣਨ ਦੇ ਪਿੱਛੇ ਅਸਲ ਸੱਚ ਹੁੰਦਾ ਉਸ ਗਾਇਕ ਦਾ ਆਇਆ ਨਵਾਂ ਗਾਣਾ ਪਰ ਜੇ ਹੁਣ ਆਪਾਂ ਗੱਲ ਕਰੀਏ ਪੁਰਾਣੇ ਪੰਜਾਬੀ ਗਾਇਕਾਂ ਦੀ ਤਾਂ ਉਹਨਾਂ ਦੇ ਗੀਤ ਅਤੇ ਉਹਨਾਂ ਦੀਆਂ ਆਵਾਜ਼ਾਂ ਅੱਜ ਵੀ ਉਹਨਾਂ ਦੇ ਚਾਹਣ ਵਾਲਿਆਂ ਦੇ ਦਿਲਾਂ ਵਿੱਚ ਵੱਸਦੀਆਂ ਨੇ ਅਤੇ ਅੱਜ ਵੀ ਜਦੋਂ ਉਹ ਆਪਣਾ ਗਾਣਾ ਰਿਲੀਜ਼ ਕਰਦੇ ਨੇ ਤਾਂ ਉਹਨਾਂ ਦੇ ਫੈਨਸ ਨੂੰ ਹਮੇਸ਼ਾ ਹੀ ਉਸ ਗਾਣੇ ਦੀ ਉਡੀਕ ਹੁੰਦੀ ਹੈ ਅਤੇ ਇਹੋ ਜਿਹਾ ਹੀ ਹੁਣ ਦੇਖਣ ਨੂੰ ਮਿਲਿਆ ਲੈਜੈਂਡ ਪੰਜਾਬੀ ਸਿੰਗਰ ਛੱਲੇ ਮੁੰਦੀਆਂ ਫੇਮ ਸੁਖਵਿੰਦਰ ਪੰਛੀ ਦੇ ਨਾਲ ਦੱਸ ਦਈਏ ਸੁਖਵਿੰਦਰ ਪੰਛੀ ਇੱਕ ਉਹ ਪੰਜਾਬੀ ਗਾਇਕ ਹਨ ਜਿਨ੍ਹਾਂ ਨੇ ਕਿ ਛੱਲੇ ਮੁੰਦੀਆਂ ਤੋਂ ਸ਼ੁਰੂਆਤ ਕਰਕੇ ਚੰਗਾ ਨਹੀਂ ਲੱਗਦਾ ਅਤੇ ਸ਼ਾਹਾਂ ਦੀ ਕੁੜੀਏ ਵਰਗੇ ਅਨੇਕਾਂ ਹੀ ਸੁਪਰ ਹਿੱਟ ਗੀਤ ਪੰਜਾਬੀ 뮤직 ਇੰਡਸਟਰੀ ਨੂੰ ਦਿੱਤੇ ਨੇ ਅਤੇ ਹੁਣ ਇੱਕ ਵਾਰ ਫਿਰ ਲੰਮੇ ਸਮੇਂ ਬਾਅਦ ਸੁਖਵਿੰਦਰ ਪੰਛੀ ਆਪਣਾ ਗੀਤ ਤੀਰ ਵਾਲਾ ਬਾਬਾ ਲੈ ਕੇ ਪੇਸ਼ ਹੋਏ ਨੇ ਸਿੱਖੀ ਸੰਤ ਪਿਆਰੇ ਤੇ ਬਿਜਲੀ ਵਿੱਚ ਜ਼ੁਲਮ ਦੀ ਕਰਕੇ ਸੰਤ ਪਿੰਡਰਾ ਵਾਲਿਆਂ ਦੀ ਦੱਸ ਦਈਏ ਗਾਣਾ ਰੈਵੋਲਿਊਸ਼ਨ ਰੈਕਰਡਸ ਲਿਮਿਟਿਡ ਵੱਲੋਂ ਪੇਸ਼ ਕੀਤਾ ਗਿਆ ਅਤੇ ਜਿੱਥੇ ਹੀ ਇਸ ਗਾਣੇ ਨੂੰ ਸੁਖਵਿੰਦਰ ਪੰਛੀ ਵੱਲੋਂ ਗਾਇਆ ਗਿਆ ਉੱਥੇ ਹੀ ਚਲਮਨ ਸਿੰਘ ਟੰਡਾ ਨੇ ਇਸ ਨੂੰ ਲਿਖਿਆ ਅਤੇ ਤਰਲੀ ਡਿਜੀਟਲ ਨੇ ਇਸਦਾ ਮਿਊਜ਼ਿਕ ਦਿੱਤਾ ਦੱਸ ਦਈਏ ਗਾਣਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਡੈਡੀਕੇਟ ਕੀਤਾ ਗਿਆ ਜਿਸ ਨੂੰ ਕਿ ਸੁਖਵਿੰਦਰ ਪੰਛੀ ਦੇ ਚਾਹੁਣ ਵਾਲਿਆਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ ਸੋ ਅਖੀਰ ਚੈਨਲ ਸਤਰਾਂ ਦੀ ਪੂਰੀ ਟੀਮ ਸੁਖਵਿੰਦਰ ਪੰਛੀ ਅਤੇ ਇਸ ਗਾਣੇ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹੈ ਅਤੇ ਉਮੀਦ ਕਰਦੇ ਹਾਂ ਕਿ ਸੁਖਵਿੰਦਰ ਪੰਛੀ ਜੀ ਇਹੋ ਜਿਹੇ ਹੀ ਨਵੇਂ ਨਵੇਂ ਵਧੀਆ ਗਾਣੇ ਲੈ ਕੇ ਪੇਸ਼ ਹੁੰਦੇ ਰਹਿਣ ਦੱਸੂਗਾ ਮੁਹੱਬਤਾਂ ਮੈਂ ਕਿੰਜੇ ਹੁੰਦੀਆਂ ਦਿਲ ਵੱਟੇ ਦੇਵੇ ਪੈੜਾ ਛੱਲੇ ਮੁੰਦੀਆਂ ਨੀ ਦੇਵੇ ਛੱਲੇ ਮੁੰਦੀਆਂ ਨੀ ਦੇਵੇ ਛੱਲੇ ਮੁੰਦੀਆਂ ਆਪ ਸ਼ਾਰੀ ਜਾ ਕੇ ਤੂੰ ਕਨੇਡਾ ਵਸਣਾ ਅਸਾਂ ਪੈੜਿਆ